ਬਾਜੀ ਅੱਜ ਤੁਹਾਨੂੰ ਅਸੀਂ ਉਹ ਚੀਜ਼ ਟੈਸਟ ਕਰਾਉਣ ਲੱਗੇ ਹਾਂ ਕਿ ਜਿਹੜੀ ਅੰਗਰੇਜ਼ ਲੋਕ ਬਾਹਰ ਦੇ ਲੋਕ ਆਪਣੇ ਬੱਚਿਆਂ ਨੂੰ ਖਵਾਉਂਦੇ ਨੇ ਅਸੀਂ ਬੱਚਿਆਂ ਨੂੰ ਮਤਲਬ ਪਤਾ ਨਹੀਂ ਕੀ ਖਵਾਉਂਦੇ ਹੋਣੇ ਆਪ ਪਤਾ ਨਹੀਂ ਕੀ ਕੀ ਖਾਂਦੇ ਨੇ ਤੇ ਬੱਚਿਆਂ ਨੂੰ ਵੀ ਪਤਾ ਨਹੀਂ ਕੀ ਕੀ ਖਵਾਉਂਦੇ ਹੋਣੇ ਨੇ ਤੇ ਆ ਤੋ ਜਿਵੇਂ ਅਸੀਂ ਉਹ ਲੈਂਦੇ ਹਾਂ ਬਾਜ਼ਾਰੋਂ ਕੈਚਅਪ ਦੇ ਪੈਕਟ ਹੁੰਦੇ ਨੇ ਛੋਟੇ ਛੋਟੇ ਬਣਿਆ ਤੇ ਚੀਜ਼ ਹੀ ਉਹ ਬਣੀ ਹੋਈ ਹੈਗੀ ਤੇ ਉਹਨਾਂ ਨੇ ਚਨੇ ਪੀ ਕੇ ਪਾ ਛੱਡੇ ਸ਼ਕਲ ਤੇ ਇੰਨੀ ਚੰਗੀ ਲੱਗ ਰਹੀ ਹੈ ਤੇ ਵਿੱਚ ਵੀ ਪਤਾ ਨਹੀਂ ਕਿਵੇਂ ਦਾ ਹੋਵੇ ਪਾਲਕ ਤੇ ਚਨੇ ਪੀਸੇ ਹੋਏ ਸਾਡਾ ਤਾਂ ਖੈਰ ਮੇਰੇ ਕੇਲਾ ਚ ਪਾਈਏ ਚੀਨੀ ਪਾਈਏ ਦਹੀਂ ਤੋਂ ਉਹ ਮਿੱਠਾ ਹੋ ਜਾਂਦਾ ਐ ਫਿੱਕਾ ਫਿੱਕਾ ਹੈ ਇਹਦਾ ਟੇਸਟ ਬਹੁਤ ਹੀ ਜਿਹੜਾ ਹੈ ਨਾ ਜਿਬੋ ਗਰੀਬ ਹੀ ਹੈ ਨਾ ਤਾਂ ਪਾਲਕ ਦਾ ਟੇਸਟ ਆ ਰਿਹਾ ਨਾ ਚਨਿਆਂ ਦਾ ਆ ਰਿਹਾ ਪਤਾ ਨਹੀਂ ਕਿਸ ਚੀਜ਼ ਦਾ ਆ ਰਿਹਾ ਕਿੱਡਾ ਗੰਦਾ ਜ਼ਾਇਕਾ ਬਈ ਦਾ ਬਹੁਤ ਗੰਦਾ ਜ਼ਾਇਕਾ ਹੈਗਾ ਖਾਣ ਵਾਲੀ ਚੀਜ਼ਾਂ ਕਹਿਣਾ ਨਹੀਂ ਚਾਹੀਦਾ ਲੇਕਿਨ ਇਹ ਤਾਂ ਮੂੰਹ 'ਚ ਪਾਉਂਦਿਆਂ ਸਾਰੀਆਂ 'ਚ ਲੱਗਦਾ ਪਿਆ ਜਿਵੇਂ ਪਤਾ ਨਹੀਂ ਕੀ ਚੀਜ਼ ਅਸੀਂ ਖਾ ਲਈਏ ਬਾਕੀ ਪੈਕਿੰਗ ਬਹੁਤ ਸੋਹਣੀ ਹੈ ਅਤੇ ਟੇਸਟ ਕੋਈ ਨਹੀਂ ਇਹਦਾ ਟੇਸਟ ਬਕਵਾਸ ਹੀ ਹੈ ਬਹੁਤ ਬੁਰਾ ਬਈ ਦਾ ਜ਼ਾਇਕਾ ਉਹ ਅਗਰ ਬੱਚਿਆਂ ਨੂੰ ਖਵਾਉਂਦੇ ਨੇ ਨਾ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਬੱਚਿਆਂ ਦੀ ਬਰਦਾਸ਼ਤ ਹੋਣੀ ਹੈ 6 ਮਹੀਨਿਆਂ ਦੇ ਬੱਚਿਆਂ ਦੀ ਕਿ ਅਗਰ ਉਹ ਇਹ ਚੀਜ਼ ਖਾਂਦੇ ਨੇ ਪਤਾ ਨਹੀਂ ਆਉਂਦਾ ਇਹ ਜਿਹਦਾ ਤਹਿੰਦਾ ਕਿਵੇਂ ਦਾ ਆਉਣਾ ਇਹ ਨਹੀਂ ਆਉਣ ਇਹਦਾ ਜ਼ਾਇਕਾ ਕਿਵੇਂ ਦਾ ਬਹੁਤ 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 ਬੱਚਿਆਂ ਨਾਲ ਜ਼ਿਆਦਤੀ ਕਰਦੇ ਨੇ ਹੈ ਤਾਂ ਵੀ ਉਂਝ ਦਾ ਹੀ ਹੈ ਮੈਂ ਕਰੀਮ ਪਿਆ ਕੱਢਣੀ ਇਹਦਾ ਤਾਂ ਬਹੁਤ ਹੀ ਗੰਦਾ ਜ਼ਾਇਕਾ ਤੇ ਇਹਦਾ ਕੁਛ ਬਿਹਤਰ ਹੈ ਲੇਕਿਨ ਬੱਚੇ ਸਾਡੇ ਬਿਲਕੁਲ ਨਹੀਂ ਖਾਣਗੇ ਉਹਨਾਂ ਦੇ ਬੱਚੇ ਖਾ ਸਕਦੇ ਅੰਗਰੇਜ਼ਾਂ ਦੇ ਗੋਰਿਆਂ ਦੇ ਆਹ ਤਾਂ ਉਹਦੇ ਨਾਲ ਗੰਦਾ ਓਏ ਹੋਏ ਹੋਏ ਨਹੀਂ ਨਾ ਇਹ ਤਾਂ ਵੀ ਮੈਂ ਖਾ ਲਿਆ ਤੇ ਇਹ ਤਾਂ ਬਹੁਤ ਹੀ ਗੰਦਾ ਜ਼ਾਇਕਾ ਹੈ ਬਹੁਤ ਉਹਦੇ ਨਾਲ ਉਹ ਬਹੁਤ ਚਿੱਬੋ ਗਰੀਬ ਹੀ ਉਹਦਾ ਇਹਦਾ ਜ਼ਾਇਕਾ ਉਹਦੇ ਨਾਲੋਂ ਵੀ ਪਤਾ ਨਹੀਂ ਹੈ ਸਾਡੇ ਬੱਚੇ ਅਤੇ ਜਿਹੜੇ ਨੇ ਨਾ ਉਹ ਤਾਂ ਇਹੋ ਜਿਹੀਆਂ ਚੀਜ਼ਾਂ ਕਦੇ ਵੀ ਨਹੀਂ ਖਾਂਦੇ ਇਹਨਾਂ ਵੀ ਜ਼ਾਇਕਾ ਕੋਈ ਚੰਗਾ ਨਹੀਂ ਜੇ ਹੈ ਤੁਹਾਡੀ ਬੜੀ ਮਿਹਰਬਾਨੀ ਆਪਣੇ ਬੱਚਿਆਂ ਨੂੰ ਇਹ ਚੀਜ਼ ਨਾ ਖਵਾਇਆ ਕਰੋ ਕੋਈ ਚੰਗੀ ਚੀਜ਼ ਖਵਾਇਆ ਕਰੋ ਹਾਂਜੀ ਵੈਸੇ ਜਦੋਂ ਖਾਲੀ ਹੋਏਗਾ ਤੁਸੀਂ ਸਾਂਦੇ ਇਹਦੇ ਨਾਲ ਅਸੀਂ ਜਿਹੜਾ ਨਾ ਉਹ ਸਰੋਂ ਦਾ ਤੇਲ ਹੁੰਦਾ ਨਾ ਉਹ ਸਿਰ 'ਤੇ ਲਾਉਣ ਵਾਲਾ ਅਸੀਂ ਉਹ ਪਾ ਲਵਾਂਗੇ ਇੱਕ ਸਾਈਡ 'ਤੇ ਸਰੋਂ ਦਾ ਹੋ ਜਾਏਗਾ ਇੱਕ ਸਾਈਡ 'ਤੇ ਮਿੱਟੀਆ ਤੇਲ ਹੋ ਜਾਏਗਾ ਅੱਗ ਬਾਲਣ ਵਾਸਤੇ ਲੱਕੜੀਆਂ ਦੀ ਅੱਜ ਸਾਡੇ ਸਾਰੇ ਚੈਨਲ ਸਬਸਕ੍ਰਾਈਬ ਕਰਨਾ ਬੈਲ ਦਾ ਬਟਨ ਜ਼ਰੂਰ ਦਬਾਉਣਾ ਅੱਲਾ ਹਾਫਿਜ਼ ਪਰ ਆਹ ਚੀਜ਼ ਖਾਣ ਵਾਲੀ ਕੋਈ ਨਹੀਂ